वाहेगुरु जी का खालसा, वाहेगुरु जी की फतेह। मनुखता की सेवा सब तो बड़ी सेवा। परिवार के सारे मैंबर प्रशादा छकन लगे है जी, तुसी देख सकते हो। दूर दूर बिठा के असं इदा प्रशादा छकाने दिने भी, सवेर के टाइम भी, शाम के टाइम भी। गुरद्वारा साहब के पाठ हुंदा उत्थे भी असं बाहर भी दरिया ला के दूर दूर बिठाने की कोशिश करते हैं। हम सारे यानी कि असी जिहड़ियां WHO वल्लों गाइडलाइन दित्तियां गई असी पूरी कोशिश करते हैं उन्होंने फॉलो करन दी। ते अज सानू करीब अंदर बैठियां नू 50 दिन हो गया जी। ते 50 दिनां दे विच इस परिवार दे 200 मैंबरां दे उपर कई वारी कोई कमियां पेशियां भी आईयां। कि साडा भरा विचों गुरप्रकाश सिंह टोनी बिंद्रा जी सानू छड के भी चले गए, हार्ट की प्रॉब्लम आ गई सी उन्हां नू। ते फिर माता सरजीत कौर जी काफ़ी बीमार ने, बापू महेंद्र सिंह बीमार ने। ते एक अज थोड़ा जरूरी सुनेहा ते एक तुहानू बेनती भी करनी आ। बापू महेंद्र सिंह कपूर ते माता सरजीत कौर जी ते एक साडा पंडित नू तुसी सारे जानदे हो अजय कुमार मिश्रा, उहदा नाम पिछले साल दसंबर च ही पता लग्गिया। 3 सालों बाद उहदा परिवार लभ्या हरिद्वार तों। परिवार उहदा आया सी, मिल के वापस चलिया गया सी, लैके नहीं सी गए, कहिंदे असीं संभाल नहीं सकते। वह बच्चा इस टाइम बहुत बीमार आ जी, उहनू चैस्ट की इनफेक्शन हुई हुई आ। तो डॉक्टर ने चैकअप किया, दीपक दे विच पहलां दाखिल कराया सी, ते दीपक वालिआं ने हुण CMC रैफर करता उहनू। तो यानी कि असीं पिछले 50 दिनां तों करीब अंदर किसी नूं आउण नहीं दित्ता, ना असीं बाहर गए तो ना ही अंदर आउण दित्ता किसी नूं। पर जदों भी कोई मैंबर बीमार हुंदा ते इन्ना डर लगता दिमाग दे उत्ते भी पता नहीं भी की गल होगी है ना, किदां कोई कमी ना रह गई होवे सातों किते। ते पर बाद दे विच जदों डॉक्टर चैकअप करके दसदे आ भी नहीं कोई नॉर्मल बीमारी हुई सीगी, भी जिदा टोनी जी दा सी हार्ट दे नाल लिट उहनां दी डैथ होई। ते अज यानी कि पंडित बारे तो इन्नी ज़्यादा सवेर दी बर्डन सी दिमाग दे उपर, टेंशन सीगी। जदों पंडित नूं हॉस्पिटल लैके गए दीपक दे विच तां उन्होंने दस्या भी इहदी चैस्ट ब्लॉक आ, साह लैण दी तकलीफ आउंदी सी। ते उन्होंने दस्या भी इहदी जिहड़ियां सिमटम उह करोना वाले आ। हुण सानूं 100% अपने आप ते विश्वास सीगा भी नहीं उह तां कोई आया ही नहीं अंदर है ना, कोई 1.5 महीने तो करीब साढ़े अंदर बड़े ही नहीं कोई। इदा असीं 2 लॉक लाए हुए, एक आह गेट सामने लग्या होया इहनूं भी बंद किया, बाहरले गेट नूं भी बंद किया होया। प्लीज़ वीडियो नूं शेयर कर दो, भैन भरा वध तों वध जुड़ जाण, इक बड़ा जरूरी गल आ साडी अजे तुहाडे नाल शेयर करनी बणदी आ। ते फिर जदों CMC लैके गए साढ़े भी दिल दे विच बड़ा डर बैठ गया, डाक्टरां ने भी डर गए, डाक्टर भी कितें इहनूं करोना हो गया पंडित नूं। पर सच्चे पातशाह दी मेहर नाल जदों CMC पहुँचे उन्होंने टैसट वगैरह किए, एक्सरे वगैरह किए, तो उन्होंने दस्या भी उहदे करोना वाले कोई सिमटम नहीं हैगे सीगे उहदे विच। फिर हजे CMC दे विच जेरे इलाज आ, ICU दे विच आ पंडित, उहदा ट्रीटमेंट चलदा। उहदे वास्ते प्लीज़ अरदास करिओ सच्चे पातशाह अगे। ते असीं जिवें तुहानूं दस रहे हां पिछले 1.5 महीने तो असीं अपने आप नूं अंदर बंद किया होया। 1.5 महीने दे विच सानूं राशन नाल रिलेटड दवाइयां, कपड़े, होर किन्नियां चीज़ां ने जरूरतां पैंदियां सी, सारा कुछ इस टाइम ब्लॉक होया पिया। पर फिर भी असीं सारा परिवार 200 मैंबर पूरे खुश हो के अंदर अपनी आनंदमई ते तंदुरुस्ती भरी जिंदगी बतीत कर भी रहे हैं। ते साडा महीना जिहड़ा चढ़िया नवा यह दुखदाई भी रहा वी 5 मई नूं सरदार गुरप्रकाश सिंह टोनी बिंद्रा जी सानूं छड्ड के भी चले गए। फिर भी असीं यह सारिया चीज़ां सह रहे हैं, सारिया चीज़ां नूं असीं हस के खुश हो के इह दिनां नूं असीं निघा रहे हैं। पर बड़ा दुख लगता भी साढ़े कोल अज तक प्रशासन वल्लों असीं इस वीडियो राहीं बेनती करते हैं भी जे कोई वीर भैण इस पावर दे विच किसी ना कोई लिंक हैगा किसी दे कोल इस इदां दी महाराज ने पावर बख्शी आ, तो प्लीज़ जां सानूं गाइड भी करो ते जां किसी नूं प्लीज़ इत्थे उन्हां नूं कहो साडे नाल संपर्क तां करन। हुण मान लो 200 मैंबर अज जिवें सवेरे सरकमस्टांसिस इदां दे बन गए सी जदों पंडित बारे पता लग्गिया बीमार होया सवेरे, तां दिमाग दे उत्ते इन्ना ज़्यादा हो गया भी जे पंडित नूं इदां दी प्रॉब्लम आ गई तां 200 मैंबरां दा की बणूंगा। पर उस अकाल पुरख वाहिगुरू ने सच्चे पातशाह ने हमेशा नाल होकर साथ दिता साडा, हमेशा उन्होंने नाल होकर सेवा कराई आ। तो सच्चे पातशाह ने चलो सानू इस गल का सुकून भी आ भी पंडित साडा हुण अगे नालों ठीक आ, वीर काफ़ी तो सुधार आ उहदी जिहड़ी सेहत दे विच। पर दुख लग्या भी देखो जे इदां दी कोई गल भावना यह आ भी साडी जे इदां दी कोई घटना घट गई तां की करांगे जदों उस तों बाद। तां देखो उन्होंने अमला लैके इत्थे बथेरा कुछ आ जाना, फिर उस तो बाद तो सारे ही लाम लश्कर लैके आ जाऊगी, इतने पुलिस भी आ जाऊ, प्रशासन भी आ जाऊ, फिर तो बहुत कुछ करनगे उस तो बाद।
ਤੇ ਪਰ ਸਮੇਂ ਰਹਿੰਦੇ ਕਿਉਂ ਨਹੀਂ ਇੱਦਾਂ ਦੇ ਕਦਮ ਚੱਕੇ ਜਾਂਦੇ ਸਾਡੇ ਇੱਦਾਂ ਦੇ ਸ਼ੈਲਟਰ ਜਿਵੇਂ ਸਾਡਾ ਵਾ ਇਸ ਤਰ੍ਹਾਂ ਦੇ ਸ਼ੈਲਟਰ ਬਹੁਤ ਨੇ ਪੰਜਾਬ ਦੇ ਵਿੱਚ ਅਤੇ ਉੱਥੇ ਸ਼ੈਲਟਰਾਂ ਦੇ ਉੱਤੇ ਸਾਡੀ ਗੱਲ ਹੁੰਦੀ ਰਹਿੰਦੀ ਆਪਸ ਵਿੱਚ ਕਿਤੇ ਵੀ ਪ੍ਰਸ਼ਾਸਨ ਨੇ ਅਜੇ ਤੱਕਰ ਆਪਣਾ ਅਪਰੋਚ ਨਹੀਂ ਕੀਤੀ ਕਿਤੇ ਵੀ ਕੋਈ ਇੱਦਾਂ ਦੀਆਂ ਉੱਥੇ ਯਾਨੀ ਕਿ ਕੋਈ ਅਸੀਂ ਇਹ ਨਹੀਂ ਕਹਿੰਦੇ ਸਾਨੂੰ ਕੋਈ ਰਾਸ਼ਨ ਦੇ ਕੇ ਜਾਣ ਵਾਹਿਗੁਰੂ ਸੱਚੇ ਪਾਤਸ਼ਾਹ ਦਿੰਦੇ ਆ ਦਾਣਾ ਪਾਣੀ ਉਹਨੇ ਪੱਥਰ 'ਚ ਵੀ ਦੇਣਾ ਅਤੇ ਇੱਥੇ ਵੀ ਦੇ ਰਹੇ ਨੇ ਅਸੀਂ ਇਹ ਨਹੀਂ ਕਹਿੰਦੇ ਸਾਨੂੰ ਦਵਾਈਆਂ ਦੇ ਜਾਣ ਅਸੀਂ ਇਹ ਨਹੀਂ ਕਹਿੰਦੇ ਸਾਨੂੰ ਕੋਈ ਇਲਾਜ ਕਰਾ ਦੇਣ ਅਸੀਂ ਇਹ ਕਹਿੰਦੇ ਸਾਨੂੰ ਗਾਈਡਲਾਈਨ ਦੱਸ ਕੇ ਜਾਣ ਸਾਨੂੰ ਮਿਲੇ ਸਾਨੂੰ ਹੌਸਲਾ ਹੋਵੇ ਸਾਨੂੰ ਪਤਾ ਹੋਵੇ ਸਾਡੇ ਮਗਰ ਪਿੱਠ 'ਤੇ ਸਾਡੀ 'ਤੇ ਪ੍ਰਸ਼ਾਸਨ ਖੜ੍ਹਾ ਵੀ ਜੇ ਕੋਈ ਸਾਨੂੰ ਦਿੱਕਤ ਆਉਂਦੀ ਅਸੀਂ ਕਿਹੜੇ ਔਫਿਸਰ ਨੂੰ ਫੋਨ ਕਰਨਾ ਕਿਹਦੇ ਨਾਲ ਅਸੀਂ ਸੰਪਰਕ ਕਰਨਾ ਕਿਹਨੂੰ ਅਸੀਂ ਬੇਨਤੀ ਕਰਨੀ ਆ ਵੀ ਸਾਨੂੰ ਪਤਾ ਤਾਂ ਹੋਵੇ ਨਾ ਘੱਟੋ ਘੱਟ ਪਰ ਨਹੀਂ ਕੋਈ ਆ ਨਹੀਂ ਰਿਹਾ ਜੀ ਕੋਈ ਕਿਸੇ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ ਅਸੀਂ ਡੇਢ ਮਹੀਨੇ ਦੇ ਵਿੱਚ ਘੱਟੋ ਘੱਟ ਨਹੀਂ 7-8 ਵੀਡੀਓ ਪਾ ਚੁੱਕੇ ਹਾਂ ਇਸ ਚੀਜ਼ ਨਾਲ ਰਿਲੇਟਡ ਵੀ ਸਾਡੇ ਕੋਲ ਕੋਈ ਪ੍ਰਸ਼ਾਸਨ ਵੱਲੋਂ ਨਹੀਂ ਆ ਰਿਹਾ ਪਹਿਲਾਂ ਪਿੱਛੇ ਜੇ ਅਸੀਂ ਬੇਨਤੀ ਕਰੀ ਸੀ ਜਿਵੇਂ ਰਾਸ਼ਨ ਦੀ ਵੀ ਕਮੀ ਸੀਗੀ ਚਲੋ ਉਹ ਸੰਗਤ ਨੇ ਹੋਰ ਸੰਸਥਾਵਾਂ ਨੇ ਵੀ ਬਹੁਤ ਵੀਰਾਂ ਨੇ ਫੋਨ ਕੀਤਾ ਰਵੀ ਖਾਲਸਾ ਜੀ ਨੇ ਖਾਲਸਾ ਵਾਲੇ ਰਵੀ ਜੀ ਨੇ ਵੀ ਫੋਨ ਕਰਕੇ ਸਾਨੂੰ ਦੱਸਿਆ ਵੀ ਕੋਈ ਚੀਜ਼ ਜ਼ਰੂਰਤ ਆ ਪੁੱਛਿਆ ਭੇਜਿਆ ਵੀ ਸਮਾਨ ਕੱਲ੍ਹ ਵੀ ਖਾਲਸਾ ਏਡ ਦੇ ਟੀਮ ਦੇ ਮੈਂਬਰ ਦਮਨਪ੍ਰੀਤ ਵੀਰ ਹੋਣੀ ਸਾਨੂੰ ਜਿਹੜੀਆਂ ਜ਼ਰੂਰੀ ਚੀਜ਼ਾਂ ਸੀਗੀਆਂ ਉਹ ਮੁਹੱਈਆ ਕਰਾ ਕੇ ਗਏ ਨੇ ਦੇ ਕੇ ਗਏ ਨੇ ਹੈ ਨਾ ਅਤੇ ਫਿਰ ਪਹਿਲਾਂ ਵੀ ਪੀ ਪੀ ਕਿੱਟਾਂ 4 ਸਾਡੇ ਕੋਲ ਉਹਨਾਂ ਨੇ ਪਹੁੰਚਦੀਆਂ ਕੀਤੀਆਂ ਹੋਰ ਸਮਾਨ ਵੀ ਸੈਨੇਟਾਈਜ਼ਰ ਵਗੈਰਾ ਵੀ ਦੇ ਕੇ ਗਏ ਸੀ ਗੱਲ ਸਮਾਨ ਦੀ ਜਾਂ ਹੋਰ ਨਹੀਂ ਅਸੀਂ ਪ੍ਰਸ਼ਾਸਨ ਤੋਂ ਹੋਰ ਕੁਛ ਨਹੀਂ ਮੰਗਦੇ ਪ੍ਰਸ਼ਾਸਨ ਸਾਡੇ ਨਾਲ ਬਸ ਇੰਨਾ ਹੀ ਆ ਵੀ ਸਾਨੂੰ ਪਤਾ ਹੋਵੇ ਅਸੀਂ ਕੀ ਕਰਨਾ ਜੇ ਕੋਈ ਇੱਦਾਂ ਦੀ ਕੋਈ ਸਾਡੇ ਪਰਿਵਾਰ 'ਚ ਕੋਈ ਦਿੱਕਤ ਆ ਜਾਂਦੀ ਹੈ ਤਾਂ ਅਸੀਂ ਕਿਹੜੇ ਰਾਹ ਜਾਣਾ ਵਾ ਅਤੇ ਅਸੀਂ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਅਸੀਂ ਹੁਣ ਜਾ ਕੇ ਵੀ ਉੱਥੇ ਉਹਨਾਂ ਨੂੰ ਐਪਲੀਕੇਸ਼ਨ ਨਹੀਂ ਦੇ ਕੇ ਆ ਸਕਦੇ ਵੀ ਅਸੀਂ ਆਪ ਜਾਈਏ ਡੀ ਸੀ ਔਫਿਸ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਈਏ ਦੱਸ ਕੇ ਆਈਏ ਕਿਉਂਕਿ ਅਸੀਂ ਬਾਹਰ ਨਹੀਂ ਜਾ ਰਹੇ ਲੋਕਡਾਊਨ ਕੀਤਾ ਹੋਇਆ ਟੋਨੀ ਜੀ ਦਾ ਅੰਤਿਮ ਸੰਸਕਾਰ ਵੀ ਕੀਤਾ ਅਸੀਂ ਬਾਹਰ ਹੀ ਸੰਸਥਾ ਦੇ ਤੁਸੀਂ ਦੇਖੀ ਹੋਣੀ ਵੀਡੀਓ ਬਾਹਰ ਹੀ ਗੇਟ 'ਤੇ ਉਹਨਾਂ ਦੀ ਉੱਥੇ ਹੀ ਬੋਡੀ ਰੱਖ ਕੇ ਉੱਥੇ ਇਸ਼ਨਾਨ ਕਰਾਇਆ ਉੱਥੇ ਇਸ਼ਨਾਨ ਕਰਾ ਕੇ ਉੱਥੇ ਹੀ ਸੰਸਕਾਰ ਕਰਕੇ ਆਉਂਦਾ ਬਾਹਰੋਂ ਬਾਹਰ ਹੀ ਅਤੇ ਕਿਸੇ ਨੂੰ ਵੀ ਅਸੀਂ ਐਂਟਰ ਨਹੀਂ ਹੋਣ ਦਿੰਦੇ ਸਾਡਾ ਪਰਿਵਾਰ ਦਾ ਕੋਈ ਵੀ ਮੈਂਬਰ ਕਿਤੇ ਬਾਹਰ ਨਹੀਂ ਜਾ ਰਿਹਾ ਉਸ ਦਿਨ ਦਾ ਹੁਣ ਪੰਡਿਤ ਜੀ ਨੂੰ ਵੀ ਕੱਲ੍ਹ ਅੱਜ ਰਾਤ ਐਡਮਿਟ ਕਰਾਇਆ 2 ਵਜੇ ਸਾਡੇ ਟੀਮ ਦੇ ਮੈਂਬਰ ਗਏ ਐਂਬੂਲੈਂਸ 'ਚ ਪਾਇਆ ਉੱਥੇ ਜਾ ਕੇ ਹਸਪਤਾਲ 'ਚ ਪੰਡਿਤ ਨੂੰ ਸਟੇਚਰ ਤੋਂ ਲਾ ਕੇ ਜਿਹੜੇ ਉੱਥੇ ਸਾਡੇ ਵਲੰਟੀਅਰ ਆ ਉਹਨਾਂ ਦੇ ਸਪੁਰਦ ਕਰਕੇ ਜਿਹੜੇ ਇੱਥੋਂ ਵਾਲੇ ਵਲੰਟੀਅਰ ਆ ਬਿਨਾਂ ਕਿਸੇ ਚੀਜ਼ ਨੂੰ ਟੱਚ ਕੀਤੇ ਬਿਨਾਂ ਕਿਸੇ ਉੱਥੇ ਸੰਪਰਕ 'ਚ ਆਇਆ ਵਾਪਸ ਫਿਰ ਇੱਥੇ ਆ ਗਏ ਅਤੇ ਅਸੀਂ ਇੰਨਾ ਜ਼ਿਆਦਾ ਪ੍ਰੀਕੋਸ਼ਨ ਰੱਖ ਰਹੇ ਹਾਂ ਯਾਨੀ ਕਿ ਹਰ ਚੀਜ਼ ਦੇ ਵਿੱਚ ਪਰ ਇਸ ਪ੍ਰੀਕੋਸ਼ਨ ਦਾ ਵੀ ਤਾਂ ਹੀ ਬੈਨੀਫਿਟ ਆ ਸਾਨੂੰ ਕੋਈ ਰੱਖਣ ਦਾ ਵੀ ਜੇ ਸਾਡੇ ਨਾਲ ਇਸ ਟਾਈਮ ਪ੍ਰਸ਼ਾਸਨ ਸਾਡੀ ਸਾਨੂੰ ਉਹ ਸਹਿਯੋਗ ਦੇਵੇ ਜਿਹਦੀ ਸਾਨੂੰ ਜ਼ਰੂਰਤ ਆ ਜਿਹਦੀ ਸਾਨੂੰ ਗਾਈਡਲਾਈਨ ਦੀ ਜ਼ਰੂਰਤ ਆ ਸਾਨੂੰ ਪਤਾ ਹੋਵੇ ਵੀ ਅਸੀਂ ਕੀ ਕਰਨ ਅੱਗੇ ਸਾਡੇ ਲਈ ਕੀ ਸਟੈਪ ਨੇ ਇਸ ਤੋਂ ਅੱਗੇ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ ਹੋਰ ਵੀ ਬਹੁਤ ਸੰਸਥਾਵਾਂ ਪੰਜਾਬ ਦੇ ਵਿੱਚ ਹੋਰ ਵੀ ਇੱਦਾਂ ਦੇ ਬਹੁਤ ਬਜ਼ੁਰਗ ਬੱਚੇ ਵੀਰ ਭੈਣਾਂ ਆਸ਼ਰਮਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਵਾਸਤੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਆ ਕੇ ਮਿਲ ਕੇ ਇੱਕ ਵਾਰੀ ਹੌਸਲਾ ਹੀ ਦੇ ਜਾਵੋ ਆ ਕੇ ਦੱਸ ਹੀ ਜਾਵੋ ਵੀ ਭਾਈ ਆਹ ਆਹ ਤੁਹਾਡੇ ਲਈ ਪ੍ਰੋਸੈਸ ਆ ਤੁਸੀਂ ਇਹਨਾਂ ਨੰਬਰਾਂ 'ਤੇ ਸਾਡੇ ਨਾਲ ਸੰਪਰਕ ਕਰਨਾ ਤੁਹਾਡੇ ਲਈ ਸਪੈਸ਼ਲ ਸਾਡੀ ਜਿਹੜੀ ਟੀਮ ਆ ਉਹ ਆਊਗੀ ਜੇ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਹਾਂ ਅਤੇ ਪਲੀਜ਼ ਸਾਡੀ ਬੇਨਤੀ ਹੈ ਇਸ ਬੇਨਤੀ ਨੂੰ ਸਾਡੀ ਨੂੰ ਜ਼ਰੂਰ ਸੁਣਿਓ ਇਸ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਇੱਕ ਬੇਨਤੀ ਹੋਰ ਸੀ ਭੈਣਾਂ ਭਰਾਵਾਂ ਨੂੰ ਇਸ ਟਾਈਮ ਲੋਕਡਾਊਨ ਹੁਣ ਕਾਫੀ ਹੱਦ ਤੱਕ ਖੁੱਲ੍ਹ ਚੁੱਕਿਆ ਬਹੁਤ ਲੋਕ ਗੱਡੀਆਂ ਸਕੂਟਰਾਂ 'ਤੇ ਬਾਹਰ ਤੁਰੇ ਫਿਰਦੇ ਆ ਅਸੀਂ ਦੇਖਦੇ ਹਾਂ ਇੱਥੋਂ ਰੋਡ ਦਿਖਾਈ ਦਿੰਦਾ ਸਾਨੂੰ ਯਾਨੀ ਕਿ ਉਵੇਂ ਹੀ ਸੜਕਾਂ ਦੁਬਾਰਾ ਭਰੀ ਜਾਂਦੀਆਂ ਵਾ ਪਰ ਅਸੀਂ ਬੇਨਤੀ ਕਰਦੇ ਹਾਂ ਵੀ ਘਰਾਂ 'ਚ ਰਹੋ ਸਟੇ ਹੋਮ ਘਰਾਂ ਦੇ ਵਿੱਚ ਰਹਿ ਕੇ ਆਪਣੀ ਸੋਸ਼ਲ ਡਿਸਟੈਂਸ ਨੂੰ ਅਪਣਾ ਕੇ ਆਪਾਂ ਆਪਣੀ ਜ਼ਿੰਦਗੀ ਵੀ ਬਚਾ ਸਕਦੇ ਹਾਂ ਅਤੇ ਹੋਰ ਵੀ ਲੱਖਾਂ ਜ਼ਿੰਦਗੀਆਂ ਬਚਾ ਸਕਦੇ ਹਾਂ ਅਤੇ ਜਿਹੜੇ ਨੇੜੇ ਤੇੜੇ ਭੈਣ ਭਰਾ ਰਹਿੰਦੇ ਨੇ ਸਾਡੇ ਉਹਨਾਂ ਨੂੰ ਬੇਨਤੀ ਆ CMC ਹੋਸਪਿਟਲ ਦਾ ਵੀ ਬਿੱਲ ਕਾਫੀ ਜ਼ਿਆਦਾ ਬਣ ਗਿਆ ਜੀ ਅਤੇ ਦੀਪਕ ਹਸਪਤਾਲ ਦੇ ਵਿੱਚ ਵੀ ਕਰੀਬ 1.5 ਮਹੀਨੇ ਤੋਂ ਕੋਈ ਬਿੱਲ ਨਹੀਂ ਜਮ੍ਹਾਂ ਹੋਇਆ ਅਤੇ ਫਿਰ ਮੈਡੀਵੇ ਹੋਸਪਿਟਲ ਦੇ ਵਿੱਚ ਵੀ ਸਾਡਾ ਪੇਸ਼ੈਂਟ ਸਿਕੰਦਰ ਪਿਛਲੇ 1.5 ਮਹੀਨੇ ਤੋਂ ਦਾਖਲ ਆ ਦੀਪਕ ਦੇ ਵਿੱਚ ਮਾਤਾ ਸਰਜੀਤ ਕੌਰ ਜੀ ਆ ਅਤੇ ਉੱਥੇ ਬਾਪੂ ਮਹਿੰਦਰ ਸਿੰਘ ਕਪੂਰ ਆ ਉੱਥੇ ਇੱਕ ਹੋਰ ਪੇਸ਼ੈਂਟ ਸਾਡਾ ਵੀਰ ਰਾਮ ਅਸ਼ੀਸ਼ ਆ ਯਾਨੀ ਕਿ 5-4 ਪੇਸ਼ੈਂਟ ਉੱਥੇ ਨੇ ਅਤੇ CMC ਦੇ ਵਿੱਚ ਸਾਡਾ ਪੰਡਿਤ ਵੀਰ ਦਾਖਲ ਹੋਇਆ ਰਾਤ ਜਿਵੇਂ ਤੁਹਾਨੂੰ ਦੱਸਿਆ ਅਤੇ ਪਲੀਜ਼ ਜੇ ਲੋਕਲ ਵੀਰ ਕੋਈ ਆ ਸਕਦੇ ਆ ਤਾਂ ਹਸਪਤਾਲਾਂ ਦੇ ਬਿੱਲ ਦੇ ਵਿੱਚ ਸਾਡੀ ਇਸ ਟਾਈਮ ਮਦਦ ਕਰੋ ਅਤੇ ਜਾਂ ਜਿਹੜੇ ਮੈਂਬਰ ਆ ਵੀਰ ਭੈਣ ਸਾਡੇ ਨਾਲ ਬਣੇ ਹੋਏ ਉਹ ਸਾਡੇ ਨਾਲ ਸੰਪਰਕ ਕਰਕੇ ਇਸ ਟਾਈਮ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ ਇਹ 200 ਉਹ ਮੈਂਬਰ ਨੇ ਸਾਡੇ ਪਰਿਵਾਰ ਦੇ ਜਿਹੜੇ ਕਿਸੇ ਟਾਈਮ ਕੋਈ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ ਕੋਈ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਸੀ ਕੋਈ ਗੁਲਾਮੀ ਕਰ ਰਿਹਾ ਸੀ 35-35 40-40 ਸਾਲਾਂ ਤੋਂ ਕੋਈ ਆਪਣਾ ਹੀ ਮਲ ਮੂਤਰ ਖਾਣ ਲਈ ਮਜਬੂਰ ਸੀਗਾ ਆਪਣੇ ਘਰਾਂ ਦੇ ਵਿੱਚ ਪਰ ਅੱਜ ਸਾਡੇ ਸੁਪਨਿਆਂ ਦੇ ਘਰ 'ਚ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ
ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗੇ ਵੈਸਣ ਪਾਈਏ ਇਸ ਪਰਿਵਾਰ ਦੇ ਵਿੱਚ ਮਨੁੱਖਤਾ ਦੀ ਸੇਵਾ ਦੇ ਵਿੱਚ ਰਹਿ ਕੇ ਅਸੀਂ ਇੱਕ ਤੰਦਰੁਸਤੀ ਭਰੀ ਸੁੱਖ ਸ਼ਾਂਤੀ ਭਰੀ ਜ਼ਿੰਦਗੀ ਬਤੀਤ ਕਰਦੇ ਹਾਂ ਅਤੇ ਅਸੀਂ ਅਰਦਾਸ ਕਰਦੇ ਹਾਂ ਕਾਮਨਾ ਕਰਦੇ ਹਾਂ ਤੁਹਾਡੇ ਪਰਿਵਾਰਾਂ 'ਚ ਤੁਹਾਡੇ ਸੱਚੇ ਪਾਤਸ਼ਾਹ ਜ਼ਿੰਦਗੀਆਂ ਦੇ ਵਿੱਚ ਵੀ ਚੜ੍ਹਦੀ ਕਲਾ ਤੰਦਰੁਸਤੀ ਵਾਲੀ ਜ਼ਿੰਦਗੀ ਤੁਹਾਨੂੰ ਸੱਚੇ ਪਾਤਸ਼ਾਹ ਬਖਸ਼ਣ ਅਸੀਂ ਇਹੀ ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਦੀ ਅਤੇ ਜਿਹੜੀ ਇਹ ਦੁਨੀਆ ਦੇ ਵਿੱਚ ਬਿਮਾਰੀ ਫੈਲੀ ਹੈ COVID-19 ਦੇ ਨਾਂ ਦੀ ਕਰੋਨਾ ਨਾਂ ਦੀ ਮਹਾਂਮਾਰੀ ਇਹਦਾ ਵੀ ਸਾਨੂੰ ਕੋਈ ਨਾ ਕੋਈ ਸੱਚੇ ਪਾਤਸ਼ਾਹ ਜ਼ਰੂਰ ਹੱਲ ਕਰਕੇ ਦੇਣ ਤਾਂ ਜੋ ਅਸੀਂ ਨੋਰਮਲ ਜ਼ਿੰਦਗੀ ਦੁਬਾਰਾ ਜਿਉਂ ਸਕੀਏ ਅਤੇ ਪਲੀਜ਼ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਰਾਸ਼ਨ ਦੀ ਕਾਫੀ ਲੋੜ ਆ ਦਵਾਈਆਂ ਦੀ ਲੋੜ ਆ ਹੋਸਪਿਟਲਾਂ ਦੇ ਵਿੱਚ ਬਿੱਲ ਭਰਨ ਵਾਲੇ ਆ ਜਿਹੜੇ ਤਿੰਨਾਂ ਹਸਪਤਾਲਾਂ ਦਾ ਨਾਮ ਲਿਆ ਉੱਥੇ ਸਾਨੂੰ ਜ਼ਰੂਰਤ ਆ ਤਾਂ ਜੋ ਅਸੀਂ ਹੋਰ ਮਰੀਜ਼ਾਂ ਦੀ ਮਦਦ ਕਰ ਸਕੀਏ ਅਮਰੀਕ ਸਿੰਘ ਪੇਸ਼ੈਂਟ ਸੀ ਜਿਹਨੇ ਤੁਸੀਂ ਦੇਖਿਆ ਅੰਤੜੀਆਂ ਬਾਹਰ ਆਈਆਂ ਹੋਈਆਂ ਸੀ ਵੀਰ ਦੀਆਂ ਉਹ ਫਿਰ ਦੁਬਾਰਾ ਦੀਪਕ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਪੈ ਗਿਆ ਉਹਨੂੰ ਛੁੱਟੀ ਮਿਲ ਗਈ ਸੀ ਪਰਸੋਂ ਅੱਜ ਫਿਰ ਉਹ ਵਾਪਸ ਫਿਰੋਜ਼ਪੁਰ ਤੋਂ ਵੀਰ ਆ ਗਿਆ ਉਹਨੂੰ ਫਿਰ ਐਡਮਿਟ ਕਰਾਇਆ ਮਾਤਾ ਜੰਗੀਰ ਕੌਰ ਸਤਪਾਲ ਅਤੇ ਗੁਰਜੰਟ ਸਿੰਘ ਦੇ ਮਾਤਾ ਜੀ ਜਿਹਨਾਂ ਦੇ ਗਲ ਦੇ ਵਿੱਚ ਕੈਂਸਰ ਆ ਉਹ ਮਾਤਾ ਜੀ ਦਾ ਵੀ ਓਪਰੇਸ਼ਨ ਹੋਣਾ ਉਹ ਵੀ ਹੋਸਪਿਟਲ ਦੇ ਵਿੱਚ ਨੇ ਯਾਨੀ ਕਿ ਇਹਨਾਂ ਸਾਰੇ ਮੈਂਬਰਾਂ ਦੇ ਇਲਾਜ ਵਾਸਤੇ ਇਹਨਾਂ ਸਾਰੇ 200 ਮੈਂਬਰਾਂ ਦੇ ਰਾਸ਼ਨ ਪਾਣੀ ਵਾਸਤੇ ਸਾਡੀ ਇਸ ਟਾਈਮ ਮਦਦ ਕਰੋ ਸਹਿਯੋਗ ਦੀ ਲੋੜ ਆ ਤੁਹਾਡੇ ਦੀ ਤੁਹਾਨੂੰ ਸਾਰਿਆਂ ਪਤਾ ਵਾ ਜਿੱਦਾਂ ਮਨੁੱਖਤਾ ਦੀ ਸੇਵਾ ਪਰਿਵਾਰ ਕੈਸ਼ ਦੇ ਵਿੱਚ ਕੋਈ ਵੀ ਸੇਵਾ ਨਹੀਂ ਲੈਂਦੇ ਸਿਰਫ ਮੈਂਬਰ ਆ ਜਾਂ ਪੁਰਾਣੇ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਵੀਰ ਭੈਣ ਨਵੇਂ ਮੈਂਬਰ ਜੁੜ ਰਹੇ ਨੇ ਉਹ ਮੈਂਬਰ ਬਣ ਕੇ ਸੇਵਾ ਕਰ ਸਕਦੇ ਨੇ ਅਤੇ ਜਾਂ ਜਿਹੜੇ ਲੋਕਲ ਵੀਰ ਭੈਣ ਨੇ ਸਾਡੇ ਉਹ ਸਾਡੇ ਆ ਕੇ ਇੱਥੇ ਮਦਦ ਕਰ ਸਕਦੇ ਨੇ ਜਿੱਦਾਂ ਕਿ ਕੁਛ ਵੀਰ ਇੱਥੇ ਸਾਡੇ ਨਾਲ ਹੁਣ ਇਸ ਟਾਈਮ ਹੈਲਪ ਕਰ ਵੀ ਰਹੇ ਨੇ ਰਾਜਵਿੰਦਰਾ ਵੀਰ ਜੀ ਉਹਨਾਂ ਨੇ ਸਾਡੀ ਇਸ ਟਾਈਮ ਮਦਦ ਕੀਤੀ ਪਾਲ ਬਾਈ ਆ ਅਸ਼ਵਨੀ ਬਾਈ ਜੀ ਹੁਣੀ ਸਾਡੇ ਟੀਮ ਦੇ ਮੈਂਬਰ ਨੇ ਹੋਰ ਬਹੁਤ ਨੇ ਜਿਹੜੇ ਵੀਰ ਲੋਕਲ ਨੇ ਨੇੜੇ ਤੇੜੇ ਨੇ ਸਾਡੇ ਨਾਲ ਹੈਲਪ ਸਮੇਂ ਸਮੇਂ 'ਤੇ ਜਿੰਨੀ ਕਿ ਸਾਨੂੰ ਜ਼ਰੂਰਤ ਪੈਂਦੀ ਹੈ ਜਿੰਨੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਹਿੰਮਤ ਬਖਸ਼ਦੇ ਨੇ ਉਹ ਕਰਦੇ ਰਹਿੰਦੇ ਨੇ ਅਤੇ ਪਰ ਅੱਗੋਂ ਵੀ ਅਸੀਂ ਕਾਮਨਾ ਕਰਦੇ ਹਾਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਡੇ ਨਾਲ ਉਹਨਾਂ ਵੀਰਾਂ ਭੈਣਾਂ ਨੂੰ ਜ਼ਰੂਰ ਜੋੜਨਗੇ ਜਿਹੜੇ ਇਸ ਪਰਿਵਾਰ ਨੂੰ ਚਲਾਉਣ ਦੇ ਵਿੱਚ ਸਾਡੀ ਮਦਦ ਕਰਨਗੇ ਅਤੇ ਪੰਡਿਤ ਵਾਸਤੇ ਜ਼ਰੂਰ ਅਰਦਾਸ ਕਰਿਓ ਪੰਡਿਤ ਸਾਡਾ ਇਸ ਟਾਈਮ ਕਾਫੀ ਬਿਮਾਰ ਆ ਆਈ ਸੀ ਯੂ ਦੇ ਵਿੱਚ ਆ CMC ਹਸਪਤਾਲ ਦੇ ਵਿੱਚ ਆ ਅਤੇ ਉਹਦੀ ਸਿਹਤ ਜਾਬੀ ਲਈ ਜ਼ਰੂਰ ਪਲੀਜ਼ ਅਰਦਾਸ ਕਰਿਓ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਬੱਚੇ ਨੂੰ ਅਤੇ ਇਸ ਟਾਈਮ ਪ੍ਰਸ਼ਾਦੇ ਦੀ ਸੇਵਾ ਚੱਲ ਰਹੀ ਆ ਸਾਰੇ ਵੀਰ ਸਾਰੇ ਬਜ਼ੁਰਗ ਸਾਡੇ ਬੈਠੇ ਇਸ ਟਾਈਮ ਪ੍ਰਸ਼ਾਦਾ ਛਕ ਰਹੇ ਨੇ ਅਤੇ ਇਹ ਬਾਪੂ ਜੀ ਬੈਠੇ ਨੇ ਰਮੇਸ਼ ਚੰਦ ਸ਼ਰਮਾ ਜੀ ਅਤੇ ਇਹ ਸਾਰੇ ਬਜ਼ੁਰਗਾਂ ਨੂੰ ਅਸੀਂ ਸੋਸ਼ਲ ਡਿਸਟੈਂਸ ਨੂੰ ਧਿਆਨ 'ਚ ਰੱਖਦੇ ਹੋਏ ਪ੍ਰਸ਼ਾਦਾ ਛਕਾਉਂਦੇ ਹਾਂ ਅਤੇ ਸੱਚੇ ਪਾਤਸ਼ਾਹ ਤੁਹਾਡੇ ਘਰ ਤੰਦਰੁਸਤੀ ਚੜ੍ਹਦੀ ਕਲਾ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।